ਬੱਸ ਸਟੈਂਡ ਤੇ ਨਸ਼ੇ 'ਚ ਧੁੱਤ ਦੋ ਔਰਤਾਂ ਦੇ ਵੱਲੋਂ ਡਰਾਮਾ ਕੀਤਾ ਗਿਆ, ਹੰਗਾਮਾ ਕੀਤਾ ਗਿਆ। ਦਰਅਸਲ ਕਿਹਾ ਜਾ ਰਿਹਾ ਕਿ ਦੋ ਔਰਤਾਂ ਦੁਪਹਿਰ ਤੋਂ ਹੀ ਇਸ ਬੱਸ ਸਟੈਂਡ ਦੇ ਉੱਤੇ ਮੌਜੂਦ ਸੀ ਅਤੇ ਉਹਨਾਂ ਦੇ ਵੱਲੋਂ ਲਗਾਤਾਰ ਹੰਗਾਮਾ ਕੀਤਾ ਜਾ ਰਿਹਾ ਸੀ। ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਦੋਵਾਂ ਔਰਤਾਂ ਨੂੰ ਆਪਸ ਦੇ ਵਿੱਚ ਲੜਦੇ ਹੋਏ ਵੀ ਦੇਖਿਆ ਗਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਨਸ਼ਾ ਇੰਨਾ ਜ਼ਿਆਦਾ ਕਰ ਰੱਖਿਆ ਸੀ ਕਿ ਇੱਕ ਔਰਤ ਤਾਂ ਬੇਸੁੱਧ ਹੋ ਕੇ ਜ਼ਮੀਨ 'ਤੇ ਹੀ ਡਿੱਗ ਪਈ, ਜਦਕਿ ਦੂਸਰੀ ਔਰਤ ਦੇ ਨਾਲ ਇੱਕ ਛੋਟੀ ਜਿਹੀ ਬੱਚੀ ਸੀ ਅਤੇ ਉਹ ਵੀ ਔਰਤ ਦੱਸਿਆ ਜਾ ਰਿਹਾ ਕਿ ਨਸ਼ੇ 'ਚ ਧੁੱਤ ਸੀ। ਹਾਲਾਂਕਿ ਲੋਕਾਂ ਦੇ ਵੱਲੋਂ ਜਦੋਂ ਉਹਨਾਂ ਦਾ ਮੋਬਾਈਲ ਫੋਨ ਕੱਢ ਕੇ ਇੱਕ ਨੰਬਰ 'ਤੇ ਫੋਨ ਕੀਤਾ ਗਿਆ ਤਾਂ ਕਿਹਾ ਜਾ ਰਿਹਾ ਕਿ ਉਹਨਾਂ ਦੀ ਭੈਣ ਉੱਥੇ ਪਹੁੰਚਦੀ ਹੈ ਅਤੇ ਆ ਕੇ ਉਹਨਾਂ ਨੂੰ ਆਪਣੇ ਨਾਲ ਲੈ ਜਾਂਦੀ ਹੈ। ਤਾਂ ਮਾਮਲਾ ਜਲੰਧਰ ਦੇ ਬੱਸ ਸਟੈਂਡ ਤੋਂ ਸਾਹਮਣੇ ਆਇਆ ਜਿੱਥੇ ਕਿ ਨਸ਼ੇ ਦੇ ਵਿੱਚ ਧੁੱਤ ਦੋ ਔਰਤਾਂ ਦੇ ਵੱਲੋਂ ਦੱਬ ਕੇ ਹੰਗਾਮਾ ਕੀਤਾ ਗਿਆ। ਮੈਂ ਸਿਕਿਉਰਿਟੀ ਅਫਸਰ ਹਾਂ, ਕੁਲਵਿੰਦਰ ਮੇਰਾ ਨਾਮ ਹੈ। ਇਹ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਲੇਡੀਜ਼ ਦੋ, ਇੱਕ ਨਾਲ ਬੱਚਾ ਗੁੜੀਆ ਆ ਛੋਟੀ ਜਿਹੀ, ਅਤੇ ਹੁਣ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਕਿੱਥੋਂ ਨਹੀਂ, ਪਰ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਆ। ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਲੜਕੀਆਂ ਆਈਆਂ ਨੇ ਇੱਥੇ? ਇਹ ਤਕਰੀਬਨ 2 ਵਜੇ ਦੀਆਂ ਆਈਆਂ ਹੋਈਆਂ ਇੱਥੇ। ਕਿਹਨਾਂ ਦੇ ਨਾਲ ਆਈਆਂ ਸੀ? ਕੋਈ ਨਹੀਂ, ਮੈਨੂੰ ਪਤਾ ਨਹੀਂ ਕਿਹਦੇ ਨਾਲ ਆਈਆਂ ਕਿਹਦੇ ਨਾਲ ਨਹੀਂ, ਬਸ ਇੱਥੇ ਬੈਠੀਆਂ ਦੇਖੀਆਂ, ਡਰਿੰਕ ਬਹੁਤ ਕੀਤੀ ਹੋਈ ਸੀ, ਇੱਕ ਦੂਜੀ ਨੂੰ ਬਹੁਤ ਜ਼ਿਆਦਾ ਮਾਰ ਰਹੀਆਂ ਸੀ। ਨਹੀਂ ਗੱਲ ਕੀਤੀ ਕੁਛ ਕੀ ਗੱਲ ਕੀ? ਉਹਨਾਂ ਦੀ ਸਮਝ ਨਹੀਂ ਆ ਰਹੀ ਕੀ ਕਹਿ ਰਹੇ ਆ। ਕੋਈ ਡਾਕੂਮੈਂਟ ਵਗੈਰਾ ਜਾਂ ਕੁਛ? ਕੁਛ ਨਹੀਂ ਸੀਗਾ ਇਹਨਾਂ ਦੇ ਕੋਲ। ਕੋਈ ਫੋਨ ਇਹਨਾਂ ਕੋਲ? ਫੋਨ ਹੈਗਾ। ਕੋਈ ਗੱਲ ਕੀਤੀ ਫੋਨ ਤੇ? ਕਿਸੇ ਫੋਨ ਤੇ? ਫੋਨ ਕੋਈ ਰਿਸੀਵ ਨਹੀਂ ਕਰ ਰਿਹਾ, ਜੇ ਕਿਸੇ ਨੂੰ ਕਰਦੇ ਵੀ ਆ ਕਿਸੇ ਦਾ ਵੀ ਨਹੀਂ ਆ ਰਿਹਾ ਫੋਨ। ਤੁਹਾਨੂੰ ਲੱਗਦਾ ਕਿ ਨਸ਼ਾ ਕੋਈ ਕੀਤਾ ਜਾਂ ਨਹੀਂ? ਡਰਿੰਕ ਕੀਤੀ ਹੋਈ, ਨਸ਼ਾ ਕੀਤਾ ਹੋਇਆ, ਬਹੁਤ ਜ਼ਿਆਦਾ ਨਸ਼ਾ ਕੀਤਾ। ਟ੍ਰੀਟਮੈਂਟ ਦਿੱਤਾ ਇਹਨਾਂ ਨੂੰ? ਹਾਂਜੀ, ਮੈਂ ਨਿੰਬੂ ਪਾਣੀ ਪਿਲਾਇਆ ਸੀ, ਨਿੰਬੂ ਦਿੱਤੇ ਇਹਨਾਂ ਨੂੰ ਕੱਟ ਕੱਟ ਕੇ, ਬਟ ਕੋਈ ਹੋ ਨਹੀਂ ਰਿਹਾ ਉਹਨਾਂ ਦਾ। ਤਿੰਨ ਜਣੇ ਆ, ਦੋ ਲੇਡੀਜ਼ ਆ, ਇੱਕ ਬੱਚਾ। ਬੱਸ ਸਟੈਂਡ ਤੇ ਨਸ਼ੇ 'ਚ ਧੁੱਤ ਦੋ ਔਰਤਾਂ ਦੇ ਵੱਲੋਂ ਡਰਾਮਾ ਕੀਤਾ ਗਿਆ, ਹੰਗਾਮਾ ਕੀਤਾ ਗਿਆ। ਦਰਅਸਲ ਕਿਹਾ ਜਾ ਰਿਹਾ ਕਿ ਦੋ ਔਰਤਾਂ ਦੁਪਹਿਰ ਤੋਂ ਹੀ ਇਸ ਬੱਸ ਸਟੈਂਡ ਦੇ ਉੱਤੇ ਮੌਜੂਦ ਸੀ ਅਤੇ ਉਹਨਾਂ ਦੇ ਵੱਲੋਂ ਲਗਾਤਾਰ ਹੰਗਾਮਾ ਕੀਤਾ ਜਾ ਰਿਹਾ ਸੀ। ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਦੋਵਾਂ ਔਰਤਾਂ ਨੂੰ ਆਪਸ ਦੇ ਵਿੱਚ ਲੜਦੇ ਹੋਏ ਵੀ ਦੇਖਿਆ ਗਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਨਸ਼ਾ ਇੰਨਾ ਜ਼ਿਆਦਾ ਕਰ ਰੱਖਿਆ ਸੀ ਕਿ ਇੱਕ ਔਰਤ ਤਾਂ ਬੇਸੁੱਧ ਹੋ ਕੇ ਜ਼ਮੀਨ 'ਤੇ ਹੀ ਡਿੱਗ ਪਈ, ਜਦਕਿ ਦੂਸਰੀ ਔਰਤ ਦੇ ਨਾਲ ਇੱਕ ਛੋਟੀ ਜਿਹੀ ਬੱਚੀ ਸੀ ਅਤੇ ਉਹ ਵੀ ਔਰਤ ਦੱਸਿਆ ਜਾ ਰਿਹਾ ਕਿ ਨਸ਼ੇ 'ਚ ਧੁੱਤ ਸੀ। ਹਾਲਾਂਕਿ ਲੋਕਾਂ ਦੇ ਵੱਲੋਂ ਜਦੋਂ ਉਹਨਾਂ ਦਾ ਮੋਬਾਈਲ ਫੋਨ ਕੱਢ ਕੇ ਇੱਕ ਨੰਬਰ 'ਤੇ ਫੋਨ ਕੀਤਾ ਗਿਆ ਤਾਂ ਕਿਹਾ ਜਾ ਰਿਹਾ ਕਿ ਉਹਨਾਂ ਦੀ ਭੈਣ ਉੱਥੇ ਪਹੁੰਚਦੀ ਹੈ ਅਤੇ ਆ ਕੇ ਉਹਨਾਂ ਨੂੰ ਆਪਣੇ ਨਾਲ ਲੈ ਜਾਂਦੀ ਹੈ। ਤਾਂ ਮਾਮਲਾ ਜਲੰਧਰ ਦੇ ਬੱਸ ਸਟੈਂਡ ਤੋਂ ਸਾਹਮਣੇ ਆਇਆ ਜਿੱਥੇ ਕਿ ਨਸ਼ੇ ਦੇ ਵਿੱਚ ਧੁੱਤ ਦੋ ਔਰਤਾਂ ਦੇ ਵੱਲੋਂ ਦੱਬ ਕੇ ਹੰਗਾਮਾ ਕੀਤਾ ਗਿਆ।